ਪਰ ਇੱਕ ਇੱਥੇ ਇਹ ਦੇਖਿਆ ਜਾਂਦਾ ਨਾ ਜੀ ਆਪਾਂ ਆਮ ਤੌਰ ਤੇ ਸੁਣਦੇ ਹਾਂ ਕਿ ਜਿਹੜੀਆਂ ਦੇਸੀ ਦਵਾਈਆਂ ਨੇ ਜਾਂ ਆਯੁਰਵੈਦ ਦਵਾਈਆਂ ਨੇ ਇਹਨਾਂ ਦਾ ਜਿਹੜਾ ਅਸਰ ਹੈ ਹੌਲੀ ਹੌਲੀ ਹੁੰਦਾ ਜੀ, ਪਰ ਤੁਸੀਂ ਪਹਿਲੇ ਦਿਨ ਤੋਂ ਕਹਿ ਰਹੇ ਹੋ, ਇਹ ਕਿਵੇਂ? अगर किसी नूं किसे तरह की कोई शंका होवे तां असीं 1 करोड़ रुपए का नाम रख्या, कोई भी जित सकदा है, तुसीं भी जित सकदे हो। गवर्नमेंट ऑफ इटली की जो हॉस्पिटल है, सिविल हॉस्पिटल, उस हॉस्पिटल दे वल्लों उस बच्चे नूं ये ब्लाइंड का सर्टिफिकेट दिता गया। असी साडियां अखां नूं तंदुरुस्त रखण दे लई सानूं की ने जिहड़े किन्ना किन्ना गल्लां दा ख्याल रखना जरूरी है, की सानूं खाना चाहिए या योगा वगैरह की कुछ करना चाहिए? एक माइग्रेन का तुसीं दस रहे सीगे कि बिना दवाई तो इलाज हो जाए। हाँ जी, वो दवाई नहीं खानी पैंदी। अगर कोई एक बार भी किसी की नज़र खराब होने लग जाए, उसकी नज़र का ठीक होना कोई छोटी जी गल नहीं, बड़ी मुश्किल गल है। सत श्री अकाल दोस्तों, मैं धर्मा हरिओ, तुसी वेख रहे हो रंग पंजाब दे यूट्यूब चैनल। सो दोस्तों, अज असी पुजे हुए हैं नैचुरल विजन सेंटर पटियाला, जो कि गुरद्वारा साहब श्री दुख निवारण साहब के बिल्कुल लागे करके ते जो सरकारी प्रिंटिंग प्रेस है वो नेड़े है। सो आपां अज गलबात करांगे अखां दे बारे विच, अखां नूं लगण वालियां बीमारियां ते इन्हां नूं असी किस तरह वधिया तरीके नाल सुरक्षित रख सकते हैं अपनी नज़र नूं। आओ फिर सारियां गल्लां बातां करन दे लई साडे नाल ने डॉक्टर साहब, डॉक्टर बिक्रमजीत सिंह जी बिरक साहब, आओ करदे हां गलबात। हाँ जी डॉक्टर साहब, सब तो पहलां तां साडे चैनल दे वल्लों तुहाडा बहुत बहुत स्वागत है जी। सत श्री अकाल जी, सारे दर्शकों नूं बहुत बहुत प्यार भरी सत श्री अकाल जी। सो डॉक्टर साहब, आपां गल दी शुरुआत करदे हां जी इत्थों कि साडियां अखां नूं जिहड़ियां बीमारियां लगदियां ने इहदा मेन कारण की हुंदा? सब तो पहला गल यह है जी, अखां दियां बहुत अनेकां बीमारियां ने, तो उन्हां दे बीमारियां लगन दे अलग अलग कारण ने, जिवें किसी की निगाह का घटना, किसी के परदियां दे रेटीना की प्रॉब्लम आना, किसी नूं काला मोतिया होना, इन्हां दे अलग अलग कारण ने। जिवें किसी का बीपी कंट्रोल च नहीं रहिंदा, जां किसी नूं कार्डियोवैस्कुलर की प्रॉब्लम होवे, दिल की प्रॉब्लम होवे, उस बीमारी के कारण काला मोती आ जांदा। अखां दे पर्दे कई बार कुदरती तौर पर बचपन तो हैरीडिटरी प्रॉब्लम के नाल भी हो जाते हैं, तो पीढ़ी दर पीढ़ी चल जाते हैं। ग्लूकोमा भी पीढ़ी दर पीढ़ी एक प्रॉब्लम हो सकती है, तो होर भी कई प्रॉब्लम जिवें मान लो अपना अखां की निगाह का घटना, ये कई बार तो कुदरती भी घट जाती, पर ज़्यादातर अजकल मोबाइल वेखन, टीवी, कंप्यूटर, लैपटॉप से ज़्यादा देर बैठे रहने नाल साडी अखां की लास्टिक पावर है जो लगातार टिक टिकी ला के देख नाल वो घट जाती है, तो सानू निगाह वाली अनक लग जाती जी। तो तुहाडे इस सेंटर दे विच किस उम्र तो आप कह लिए किस उम्र तक जिहड़ा अखां दा इलाज तुसी करदे हो? असी जी 10 साल तो लैके उपर, चाहे जिन्नी मर्जी एज होवे कोई प्रॉब्लम नहीं, तो हर उम्र दे विच ये हुंदा है, जिवें छोटा बच्चा वो गल समझा नहीं सकता, वड्डी एज का बच्चा जो 10 साल दी एज का बच्चा होगा हर गल समझदा भी तो समझा भी सकदा। इस करके 10 साल तो घट बच्चा ना होवे ते वड्डी उम्र जिन्नी मर्जी होवे वो आपां उस पेशेंट का इलाज असी करदे हां जी। ते किहड़ियां किहड़ियां बीमारियां ने जिन्हां दा इलाज तुसीं इत्थे करदे हो? इत्थे अखां दी तकरीबन हर तरह की बीमारियों का इलाज किया जाता है आयुर्वैदिक तरीके नाल, प्योर कुदरती जड़ी बूटियां दे नाल, और सिर्फ तो सिर्फ ये समझ लो भी चिट्टे मोतीए का इलाज नहीं किया जाता, तो वो ये होंगे कि जो साडा कुदरती लेंज परमात्मा वालों सू अखों के मिलता वो जो किसी कारण वास जिमें मान लो अपने कीटनाशक दवाइया की ज़्यादा वरतों या कोई होर सट लग जाने के कारण वो अपनी इमेज छड़ जाता है, फुल जाता है, तो उसका ट्रीटमेंट दोबारा नहीं हो सकता, उसका अपरेट ही होंगे, तो वो उसका इलाज नहीं किया जाता। बाकी तकरीबन मोस्टली सारिया बीमारियों का इलाज आयुर्वैदिक तरीके हो सकता है जी। तो कुछ बीमारियां इदा दी होंदियां जिन्हां ने पहला ऑपरेशन वगैरह करवाया होवे उन्हां दा इलाज भी हो जांदा जी? बिल्कुल हाँ, जिवें मान लो भी किसी पेशेंट ने अपने कैटरैक्ट का करवा लिया अपरेट, उस तो बाद निगाह घट गई,
ਉਹਦਾ ਸਿਰਫ ਆਪਾਂ ਐਨਕ ਲਗਾ ਕੇ ਕੰਮ ਚਲਾ ਸਕਦੇ ਹਾਂ। ਕਈ ਵਾਰ ਕੀ ਹੁੰਦਾ ਪਿੱਛੋਂ ਹੋਰ ਨਿਗਾਹ ਘੱਟ ਜਾਂਦੀ ਹੈ ਅਤੇ ਉਹ ਐਨਕ ਵੀ ਕੰਮ ਨਹੀਂ ਕਰਦੀ ਅਤੇ ਨਾ ਐਨਕ ਨਾਲ ਦਿਸਦਾ ਨਾ ਐਨਕ ਤੋਂ ਬਿਨਾਂ ਦਿਸਦਾ, ਉਸ ਦਾ ਵੀ ਬਹੁਤ ਵਧੀਆ ਰਿਜ਼ਲਟ ਮਿਲ ਜਾਂਦਾ ਜੀ। ਅਤੇ ਕਿੰਨੇ ਸਮੇਂ ਦਾ ਕੋਰਸ ਹੈ ਇਹ ਦਵਾਈ ਦਾ? ਹਰ ਬਿਮਾਰੀ ਦਾ ਕੋਰਸ ਠੀਕ ਹੋਣ ਤੱਕ ਹੈ ਜੀ। ਕੋਈ ਵੀ ਪ੍ਰੋਬਲਮ ਹੋਵੇ, ਸਰੀਰਕ ਪ੍ਰੋਬਲਮ ਆਵੇ, ਉਸ ਨੂੰ ਠੀਕ ਹੋਣ ਤੱਕ ਹੀ ਇਲਾਜ ਕੀਤਾ ਜਾਂਦਾ ਜੀ। ਅਤੇ ਰਿਜ਼ਲਟ ਇਹਦਾ ਕਦੋਂ ਤੱਕ, ਮਤਲਬ ਕਿੰਨੇ ਸਮੇਂ ਬਾਅਦ ਸਾਨੂੰ ਮਿਲਣਾ ਸ਼ੁਰੂ ਹੋ ਜਾਂਦਾ ਦਵਾਈ ਦਾ ਜੀ? ਇਸ ਦਵਾਈ ਦਾ ਰਿਜ਼ਲਟ ਇਹ ਸਮਝੋ ਵੀ ਪਹਿਲੇ ਦਿਨ ਤੋਂ ਹੀ ਮਿਲਣਾ ਸ਼ੁਰੂ ਹੋ ਜਾਂਦਾ, ਜ਼ਿਆਦਾ ਸਮਾਂ ਨਹੀਂ ਲੱਗਦਾ ਜੀ। ਹਾਂ, ਜਿਸ ਦਿਨ ਮਰੀਜ਼ ਆਉਂਦਾ ਉਸੇ ਦਿਨ ਉਸਨੂੰ ਰਿਜ਼ਲਟ ਮਿਲ ਕੇ ਹੀ ਜਾਂਦਾ ਜੀ, ਪਹਿਲੇ ਦਿਨ ਤੋਂ ਹੀ? ਬਿਲਕੁਲ ਜੀ, ਬਿਲਕੁਲ। ਅਤੇ ਇਹ ਦਵਾਈਆਂ ਨੇ ਜਿਹੜੀਆਂ ਇਹ ਸਾਰੀਆਂ ਤੁਸੀਂ ਖੁਦ ਤਿਆਰ ਕਰਦੇ ਹੋ ਜੀ? ਹਾਂ ਬਿਲਕੁਲ, ਇਸ ਦਵਾਈਆਂ ਸਾਡੇ ਸੈਂਟਰ ਦੀ ਪੂਰੀ ਟੀਮ ਜੋ ਗੌਰਮੈਂਟ ਆਯੁਰਵੈਦਿਕ ਮੈਡੀਕਲ ਕਾਲਜ ਤੋਂ ਸਾਡੇ ਡਾਕਟਰ ਸਾਹਿਬਾਨ ਸ਼ਿਕਸ਼ਤ ਨੇ, ਉਹ ਇਹਨਾਂ ਦਵਾਈਆਂ ਨੂੰ ਤਿਆਰ ਕਰਦੇ ਆ ਅਤੇ ਇਹਨਾਂ ਦਵਾਈਆਂ ਦਾ ਇੰਨਾ ਕੁ ਰਿਜ਼ਲਟ ਹੈ ਕਿ ਆਪਾਂ ਜਿਸ ਦਿਨ ਮਰੀਜ਼ ਆਏਗਾ ਉਸੇ ਦਿਨ ਰਿਜ਼ਲਟ ਹੀ ਲੈ ਕੇ ਜਾਏਗਾ ਜੀ। ਬਿਲਕੁਲ। ਪਰ ਇੱਕ ਇੱਥੇ ਇਹ ਦੇਖਿਆ ਜਾਂਦਾ ਨਾ ਜੀ, ਆਪਾਂ ਆਮ ਤੌਰ 'ਤੇ ਸੁਣਦੇ ਹਾਂ ਕਿ ਜਿਹੜੀਆਂ ਦੇਸੀ ਦਵਾਈਆਂ ਨੇ ਜਾਂ ਆਯੁਰਵੈਦ ਦਵਾਈਆਂ ਨੇ ਇਹਨਾਂ ਦਾ ਜਿਹੜਾ ਅਸਰ ਹੈ ਹੌਲੀ ਹੌਲੀ ਹੁੰਦਾ ਜੀ, ਪਰ ਤੁਸੀਂ ਪਹਿਲੇ ਦਿਨ ਤੋਂ ਕਹਿ ਰਹੇ ਹੋ, ਇਹ ਕਿਵੇਂ ਜੀ? ਗੱਲ ਇੱਦਾਂ ਹੈ ਜੀ, ਜਿਵੇਂ ਤੁਸੀਂ ਇਹ ਲਾ ਲਓ ਸਾਡੇ ਹਨੂੰਮਾਨ ਜੀ ਅੱਜ ਤੋਂ ਹਜ਼ਾਰਾਂ ਸਾਲ ਪਹਿਲਾਂ ਲਕਸ਼ਮਣ ਜੀ ਜਦ ਮੁਰਸ਼ਿਦ ਹੋ ਗਏ ਸੀ, ਉਹਨਾਂ ਨੂੰ ਜ਼ਿੰਦਾ ਕਰਨ ਵਾਸਤੇ ਇੱਕ ਪਹਾੜੀ ਤੋਂ ਰਾਮਬਨ ਬੂਟੀ ਲੈ ਕੇ ਆਏ ਸੀ, ਠੀਕ ਹੈ ਜੀ। ਉਸ ਬੂਟੀ ਦੇ ਨਾਲ ਉਹ ਜ਼ਿੰਦਾ ਹੋ ਗਏ ਸੀ। ਕੀ ਤੁਸੀਂ ਸਮਝਦੇ ਹੋ ਕਿ ਉਹ ਜੜੀਆਂ ਬੂਟੀਆਂ ਹੁਣ ਖਤਮ ਹੋ ਗਈਆਂ? ਬਿਲਕੁਲ ਨਹੀਂ, ਉਹ ਅੱਜ ਵੀ ਜੜੀ ਬੂਟੀਆਂ ਜ਼ਿੰਦਾ ਨੇ ਔਰ ਉਹ ਅੱਜ ਵੀ ਕੰਮ ਕਰਦੀਆਂ ਨੇ। ਉਹਨਾਂ ਨੂੰ ਪਰਖਣ ਦੀ ਜ਼ਰੂਰਤ ਹੈ, ਉਹਨਾਂ ਨੂੰ ਉਹਨਾਂ ਦਾ ਪਾਰਖੂ ਚਾਹੀਦਾ ਜੀ, ਠੀਕ ਹੈ ਜੀ। ਇਸ ਕਰਕੇ ਇਹ ਨਹੀਂ ਵੀ ਜੇ ਉਸ ਟਾਈਮ ਮਰਿਆ ਬੰਦਾ ਜ਼ਿੰਦਾ ਹੋ ਸਕਦਾ ਹੈ ਕੋਈ ਇਨਸਾਨ, ਤਾਂ ਅੱਜ ਵੀ ਹੋ ਸਕਦਾ ਜੀ। ਅਤੇ ਇੱਕ ਇਹ ਹੈ ਨਾ ਜੀ, ਜਿਵੇਂ ਤੁਸੀਂ ਦੱਸਿਆ ਕਿ ਜਿਹੜੀਆਂ ਸਾਰੀਆਂ ਦਵਾਈਆਂ ਤੁਸੀਂ ਉਹ ਇੱਥੇ ਖੁਦ ਤਿਆਰ ਕਰਦੇ ਹੋ, ਇਹ ਵਾਕਈ ਸਾਰੀਆਂ ਜੜੀ ਬੂਟੀਆਂ ਨੇ ਕਿ ਕੁਛ ਨਾ ਕੁਛ ਤੁਹਾਨੂੰ ਕੋਈ ਆਪਾਂ ਕਹਿ ਲਈਏ ਮੈਡੀਕਲ ਜਾਂ ਕੋਈ ਹੋਰ ਦਵਾਈ ਦੀ ਕੋਈ ਵਰਤੋਂ ਕਰਨੀ ਪੈਂਦੀ ਹੋਵੇ? ਇਹ 110% ਸਮਝੋ ਆਯੁਰਵੈਦਿਕ ਦੀਆਂ ਪਿਓਰ ਜੜੀ ਬੂਟੀਆਂ ਤੋਂ ਤਿਆਰ ਦਵਾਈਆਂ ਨੇ। ਅਗਰ ਕਿਸੇ ਨੂੰ ਕਿਸੇ ਤਰ੍ਹਾਂ ਦੀ ਕੋਈ ਸ਼ੰਕਾ ਹੋਵੇ ਤਾਂ ਅਸੀਂ 1 ਕਰੋੜ ਰੁਪਏ ਦਾ ਨਾਮ ਰੱਖਿਆ, ਕੋਈ ਵੀ ਜਿੱਤ ਸਕਦਾ, ਤੁਸੀਂ ਵੀ ਜਿੱਤ ਸਕਦੇ ਹੋ, ਐਨੀ ਪਰਸਨ ਵੀ ਕੋਈ ਜਿੱਤ ਸਕਦਾ ਜੀ। ਜੀ ਜੀ, ਵਾਹ ਜੀ ਵਾਹ, ਕਿਆ ਬਾਤ ਹੈ, ਪੂਰਾ ਤਜਰਬਾ, ਤੁਹਾਨੂੰ ਪੂਰਾ ਵਿਸ਼ਵਾਸ ਹੈ ਜੀ? ਸਾਨੂੰ 1000% ਵਿਸ਼ਵਾਸ ਜੀ ਸਾਨੂੰ ਆਪਣੇ ਆਪ 'ਤੇ ਵੀ ਅਸੀਂ ਨਾ ਤਾਂ ਗਲਤ ਕੰਮ ਕੀਤਾ ਨਾ ਕਰਨਾ ਅਤੇ ਨਾ ਹੀ ਉਸ ਵਿੱਚ ਕਦੀ ਜ਼ਿੰਦਗੀ 'ਚ ਕਰਾਂਗੇ ਜੀ। ਅਤੇ ਮਰੀਜ਼ ਨੇ ਜਿਹੜੇ ਤੁਹਾਡੇ ਕੋਲ ਉਹ ਕਿੱਥੋਂ ਕਿੱਥੋਂ ਤੱਕ ਦੇ ਜਿਹੜੇ ਪਹੁੰਚਦੇ? ਇੰਡੀਆ ਤੋਂ ਇਲਾਵਾ ਸਾਡੇ ਕੋਲ ਤਕਰੀਬਨ ਇਹ ਲਾ ਲਓ ਜਿੱਥੇ ਸਰਦਾਰ ਜੀ ਰਹਿੰਦੇ ਨੇ, ਪੰਜਾਬੀ ਭਰਾ ਰਹਿੰਦੇ ਨੇ, ਹਰ ਕੰਟਰੀ ਦਾ ਪੇਸ਼ੈਂਟ ਸਾਡੇ ਕੋਲ ਆਉਂਦਾ। ਕੋਈ ਦੁਨੀਆ ਦੀ ਕੰਟਰੀ ਨਹੀਂ ਜਿੱਥੇ ਪੰਜਾਬੀ ਹੋਵੇ ਅਤੇ ਉਹ ਸਾਡੇ ਕੋਲ ਨਾ ਆਉਂਦਾ ਹੋਵੇ ਜੀ। ਹਰ ਕੰਟਰੀ 'ਚੋਂ ਮਰੀਜ਼ ਸਾਡੇ ਕੋਲ ਆਉਂਦਾ ਔਰ ਮਾਲਕ ਦੀ ਕਿਰਪਾ ਨਾਲ ਤੰਦਰੁਸਤ ਹੋ ਕੇ ਜਾਂਦਾ। ਅਤੇ ਡਾਕਟਰ ਸਾਹਿਬ, ਤੁਸੀਂ ਦਵਾਈ ਭੇਜ ਵੀ ਦਿੰਦੇ ਹੋ ਡਾਕ ਰਾਹੀਂ ਜਾਂ ਇੱਥੇ ਆਉਣਾ ਪੈਂਦਾ ਜੀ? ਨਹੀਂ ਜੀ, ਅਸੀਂ ਕਿਸੇ ਨੂੰ ਡਾਕ ਰਾਹੀਂ ਦਵਾਈ ਨਹੀਂ ਭੇਜਦੇ। ਇੱਕ ਵਾਰ ਫਸਟ ਟਾਈਮ ਮਰੀਜ਼ ਨੂੰ ਆਉਣਾ ਹੀ ਪੈਂਦਾ। ਜਿਵੇਂ ਉਹਨਾਂ ਪਿੱਛੇ ਇੱਕ ਥੋੜ੍ਹੇ ਦਿਨ ਹੋ ਗਏ, ਇੱਕ ਇਟਲੀ ਤੋਂ ਪੇਸ਼ੈਂਟ ਸੀ, ਮਾਸਟਰ ਗੁਰਕੀਰਤ ਉਹਦਾ ਨਾਂ, ਕਾਕੇ ਦਾ ਨਾਂ, 10 ਸਾਲ ਦੀ ਏਜ ਸੀ ਉਸਦੀ। ਉਸਨੂੰ ਐਕਸੋਟ੍ਰੋਫੀਆ ਔਰ ਨਿਸਟੈਗਮਸ ਦੀ ਪ੍ਰੋਬਲਮ ਸੀ, ਜਿਸਨੂੰ ਇੱਕ ਭੈਂਗਾਪਣ ਔਰ ਉਸਦੀ ਦੋਨਾਂ ਅੱਖਾਂ ਦੇ ਵਿੱਚ ਭੈਂਗਾਪਣ ਅਤੇ ਦੋਨਾਂ ਅੱਖਾਂ ਦੇ ਵਿੱਚ ਨਿਸਟੈਗਮਸ ਦੀ ਪ੍ਰੋਬਲਮ। ਜਿਵੇਂ ਅੱਖਾਂ ਤੁਸੀਂ ਹਿਲਦੀਆਂ ਨੇ, ਕਈ ਬੱਚਿਆਂ ਦੀਆਂ ਅੱਖਾਂ ਹਿਲਦੀਆਂ ਰਹਿੰਦੀਆਂ, ਬਬਲਿੰਗ ਕਰਦੀਆਂ ਰਹਿੰਦੀਆਂ, ਉਸ ਪ੍ਰੋਬਲਮ ਦਾ ਦੁਨੀਆ ਵਿੱਚ ਕੋਈ ਇਲਾਜ ਨਹੀਂ। ਔਰ ਗੌਰਮੈਂਟ ਆਫ ਇੰਡੀਆ ਤੋਂ ਮੈਂ ਤੁਹਾਨੂੰ ਸਬੂਤ ਦੇ ਤੌਰ 'ਤੇ ਦਿਖਾਉਣਾ, ਸੋਰੀ, ਗੌਰਮੈਂਟ ਆਫ ਇਟਲੀ ਦੀ ਜੋ ਹੋਸਪਿਟਲ ਹੈ, ਸਿਵਲ ਹੋਸਪਿਟਲ, ਉਸ ਹੋਸਪਿਟਲ ਦੇ ਵੱਲੋਂ ਉਸ ਬੱਚੇ ਨੂੰ ਇਹ ਬਲਾਈਂਡ ਦਾ ਸਰਟੀਫਿਕੇਟ ਦਿੱਤਾ ਗਿਆ। ਇਹ ਬਿਲਕੁਲ ਡੈਡ ਹੈ ਜੀ, ਇਹ ਨਹੀਂ ਠੀਕ ਹੋ ਸਕਦਾ। ਔਰ ਉਹਨਾਂ ਦੇ ਮਾਤਾ ਪਿਤਾ ਨੇ, ਆਹ ਉਹਨਾਂ ਦੀਆਂ ਰਿਪੋਰਟਾਂ ਨੇ, ਠੀਕ ਹੈ ਜੀ, ਉਹਨਾਂ ਦੇ ਮਾਤਾ ਪਿਤਾ ਨੇ ਉਸ ਦੇ ਪ੍ਰੈਕਟਿਸ ਵਾਸਤੇ ਉਹਨਾਂ ਨੇ 1.5 ਲੱਖ ਦੀ ਇੱਕ ਚਸ਼ਮਾ ਬਣਵਾਇਆ ਸੀ, ਜੋ 10,000 ਯੂਰੋ ਦਾ USA ਤੋਂ ਬਣ ਕੇ ਆਉਂਦਾ, ਠੀਕ ਹੈ ਜੀ। ਉਸ ਦੇ ਨਾਲ ਉਹ ਸਿਰਫ ਪ੍ਰੈਕਟਿਸ ਕਰਾਉਣ ਵਾਸਤੇ, ਇਹ ਉਹਦੀਆਂ ਰਿਪੋਰਟਾਂ ਠੀਕ ਦੇਖ ਸਕਦੇ ਹੋ, ਠੀਕ ਹੈ ਜੀ। ਉਸ ਨੂੰ ਸਿਰਫ ਪ੍ਰੈਕਟਿਸ ਕਰਨ ਵਾਸਤੇ 1.5 ਲੱਖ ਦੀ ਉਹ ਐਨਕ ਲਗਾਈ ਗਈ ਸੀ, ਬਟ ਉਸਦਾ ਕੋਈ ਰਿਜ਼ਲਟ ਨਹੀਂ ਸੀ, 0 ਰਿਜ਼ਲਟ ਸੀ। 1.5-2 ਸਾਲਾਂ ਤੋਂ ਬਹੁਤ ਪ੍ਰੋਬਲਮ ਸੀ। ਉਹਨਾਂ ਮੈਨੂੰ ਫੋਨ ਕੀਤਾ ਵੀ ਅਸੀਂ ਜੀ ਬੱਚੇ ਦੀ ਦਵਾਈ ਲੈਣੀ, ਜੋ ਤੁਸੀਂ ਕਹਿੰਦੇ ਅਸੀਂ ਪੇ ਕਰ ਦਿੰਦੇ ਹਾਂ ਅਤੇ ਸਾਨੂੰ ਮੈਡੀਸਨ ਸੈਂਡ ਕਰ ਦਿਓ। ਵੀ ਮੈਂ ਕਿਹਾ ਜੀ ਇਹ ਨਹੀਂ, ਅਸੀਂ ਮੈਡੀਸਨ ਵੇਚਣ ਵਾਸਤੇ ਨਹੀਂ ਹਾਂ, ਅਤੇ ਅਸੀਂ ਤਾਂ ਇਹ ਆ ਵੀ ਜੇ ਕੋਈ ਮਰੀਜ਼ ਆਉਂਦਾ ਸੀ ਉਸਨੂੰ ਚੈੱਕਅਪ ਕਰੇ ਬਗੈਰ ਮੈਡੀਸਨ ਨਹੀਂ ਦਿੰਦੇ, ਅਤੇ ਉਹ ਕਹਿੰਦੇ ਤੁਸੀਂ ਸਾਨੂੰ ਫਿਰ ਟਾਈਮ ਦਿਓ ਵੀ ਅਸੀਂ ਪ੍ਰੋਬਲਮ ਚਾਹ ਸਾਡੀ ਪ੍ਰੋਬਲਮ। ਮੈਂ ਕੋਈ ਗੱਲ ਨਹੀਂ,
जो मालिक ने चाहे तो जरूर ठीक होगी। उन्होंने कोशिश की, उन्होंने अपनी फ्लाइट कन्फर्म करके मैंने दसा भी इस दिन आ रहे। मैं कोई गल नहीं आए और चैकअप किया, बच्चे कुछ नहीं दिस रहा। क्यों बच्चे फड़ के लिए, एक तो सर्टिफिकेट मिले ब्लाइंड का, दूसरा वो बच्चा जो तो बाथरूम वगैरह जाता फड़ के लेके जाते सी। और जो चैकअप किया असी देखा भी हूँ दिसदा नहीं, चलो असी वाहगुरू का ना लैके होपफुली ट्रीटमेंट शुरू किया। तुसी ये सुन के हैरान हो गए, 20 मिनटा बाद उस बच्चे 30% दिसन लग गया जी। ये सुन के देख के बच्चे दे मुँह माता उहदी रोण लग गई। सानू बहुत खुशी हुई भी साडा मरीज ठीक है, साडा भी मन भर आया खुशी दे नाल। इसे नूं क्योंकि बिना अखां तों जे आपां कह लईए तां ना बंदा जहान ते आया ना आया बेचारे नूं कुछ नहीं पता लगता दुनिया दे विच की है की नहीं है। बिल्कुल हाँ जी। ते किन्ना हालातां दे विच डॉक्टर साहब तुसीं मतलब कि दवाई नहीं दिंदे, जिवें कईआं नूं कोई होर प्रॉब्लम हुंदी है, बीमारी हुंदी है? असीं इदां ही चैकअप करे बगैर तो किसी मरीज नूं दवाई दिंदे ही नहीं, चाहे कोई भी हो, चाहे मेरे भैन हो, चाहे मेरा भाई हो। कारण आ भी अजकल अखां दी बीमारी का इन्ना कु बुरा हाल है, पेशेंट 24 घंटे मोबाइल तो उठता ही नहीं। उन्होंने ये नहीं पता मैं चाह पीना है, कोई रोटी रख गया कोल, कोई पानी रख गया, उन्होंने शुद्ध बुद्ध नहीं, सिर्फ उन्होंने मोबाइल तक गल सीमित है। इन्होंने ये नहीं पता जिमें कि सियाने क्या दंद गए स्वाद गया अखा गई जहान गया, जदों ये जांदियां ने असी उदों केयर करते हैं, बट जे असी समय सिरे की केयर करिए तो ये अखा हमेशा साडा साथ दिंदियां रहणगियां। और अखा तो बिना हर इंसान एक दीवार की तरह है, उहदा जीना कोई जीना नहीं। बिल्कुल जी बिल्कुल। तो साडी नज़र कमजोर होने के लक्षण कि किन्ना लक्षणों के किन्ना कारणों के सानू जिहड़ा टैसट करवाना जरूरी है? जदों सानू धुंधला दिसन लग जाए, जे मान लो असी नेड़े दा काम करदे नेड़े दे एक्सीडेंट सानू अखां ते जोर पैन लग जाए, उस टाइम सानू जितना जल्दी हो सके नेड़े दे हॉस्पिटल तों चैकअप करवाउणा चाहीदा तां जो साडी नज़र तंदुरुस्त रह सके जी। कोई होर प्रॉब्लम जिवें सिर वगैरह की कह देने जां कोई होर इदां दा भी हुंदा कुछ? हाँ, अखां च पानी आउणा, सिर दर्द रहना ते अखां ते जोर पैना, ये लक्षण ने। ते रात नूं जदों आपां गड्डी वगैरह चलाउंदे ड्राइव करदे आ अगों लाइटां दा अखां विच ज़्यादा पैना तो अखां चुंदे आ जाणियां, जिवें अखां कोई ये नहीं पता लगता भी अगों कोई आ रहा जां जा रहा, उस टाइम सानू ये चैकअप करवाउणा अति जरूरी है जी। बिल्कुल जी बिल्कुल। तो असी साडियां अखां नूं तंदुरुस्त रखण दे लई सानू की ने जिहड़े किन्ना किन्ना गल्लां दा ख्याल रखना जरूरी है, की सानू खाणा चाहीदा जां योगा वगैरह की कुछ करना चाहीदा? अखां दी तंदुरुस्ती वास्ते सब तो आयुर्वेद दे उत्तम विच उत्तम है आमला रस जी 4 चम्मच, गाजर का जूस 1 गिलास, पालक का रस कप का 1/4 हिस्सा, ये एक टाइम की खुराक है। यू असी 2 टाइम रिपीट कर सकते सवेरे और शाम। इस तो अलावा ये हाथ के जो पहला ज्वाइंट है 40-50 बार सवेरे 40-50 बार शाम को, फिर दोनों हाथों में 1/1। उस तो बाद सानू अखां उपर उंगली रख के क्लॉकवाइज और एंटी क्लॉक 5 मिनट तक रोटेट करना चाहिए। जे अखां बिल्कुल तंदुरुस्त हैं गुलाब जल पा के असी रोटेट कर सकते हैं। उस तो बाद जिसनों आम भाषा पुड़पड़ियाँ कहने इतने अखां के पिछे जो टोए पै जाते हैं, ये उंगली नाल प्रेस करना 40-50 बार सवेरे 40-50 बार शाम। होर जे किसी नूं ग्लूकोमा होवे काले मोती की प्रॉब्लम होवे, सवेरे खाली पेट जानी खुले विच बैठ के जदों अमृत वेले एक अख नक् एक बंद करके उपर नूं खिंच ले, दूजे नक् थानी बाहर नूं सा कढे, फिर वारी वारी 1/1 करदा रहे 5 मिनट तो दिन में स्टार्ट करे, और थोड़े दिन तक 15-20 मिनट तक ले जा सकता। इस कारण दे नाल अखां दा इन्ना कु तंदुरुस्ती मिलती है कि वह खुद जानेगा कि मैं जे एक्सरसाइज की तो मैनूं इहदा की लाभ है। तो जिहड़े लोग धूड़ घट्टे दे विच रहिंदे ने कण दे विच रहिंदे ने ते उहनां नूं किवें केयर करनी चाहिए अखां दी? उहनां नूं दिन विच 3-4 वारी पानी सिंपल पानी दे नाल अखां नूं धोणा चाहिए जी। मिट्टी घट्टे तो ऐनक लगा के मोटरसाइकिल जां स्कूटर की वरतों करनी चाहिए है। खुल्लियां अखां नाल आपां जो तेज़ हवा पैंदी उस दे नाल अखां दे विच कोई चीज़ भी पै सकती है, और अखां दे विच ड्राईनैस वगैरह भी आ जाती ज़्यादा हवा पैण दे नाल। इस करके सानूं खुल्लियां अखां छड़ के बिना चश्मे तो मोटरसाइकिल या स्कूटर की वरतों नहीं करनी चाहिए जी।
ਤੇ ਹੋਰ ਆਯੁਰਵੈਦਿਕ ਤਰੀਕੇ ਨਾਲ ਤੁਸੀਂ ਕਿਹੜੀਆਂ-ਕਿਹੜੀਆਂ ਬਿਮਾਰੀਆਂ ਦਾ ਇਲਾਜ ਕਰਦੇ ਹੋ ਇੱਥੇ ਸੈਂਟਰ ਤੇ? ਇਸ ਤੋਂ ਇਲਾਵਾ ਜੋੜ ਦਰਦ, ਸ਼ੂਗਰ, ਬਵਾਸੀਰ, ਗੁਰਦੇ ਦੀ ਪੱਥਰੀ, ਮਾਈਗ੍ਰੇਨ ਜਿਵੇਂ ਸਿਰ ਦਰਦ ਕਰਦਾ ਨਹੀਂ ਦਾ, ਇਹਨਾਂ ਬਿਮਾਰੀਆਂ ਦਾ ਸੀ ਆਯੁਰਵੈਦਿਕ ਤਰੀਕੇ ਨਾਲ ਸਾਡੇ ਸੈਂਟਰ ਵੱਲੋਂ ਇਲਾਜ ਕੀਤਾ ਜਾਂਦਾ ਜੀ। ਤੇ ਇੱਕ ਮਾਈਗ੍ਰੇਨ ਦਾ ਤੁਸੀਂ ਦੱਸ ਰਹੇ ਸੀਗੇ ਕਿ ਉਹ ਬਿਨਾਂ ਦਵਾਈ ਤੋਂ ਇਲਾਜ ਹੋ ਜਾਂਦਾ? ਹਾਂਜੀ, ਉਹ ਦਵਾਈ ਨਹੀਂ ਖਾਣੀ ਪੈਂਦੀ। ਅਗਰ ਕਿਸੇ ਨੂੰ ਨੀਂਦ ਦੀ ਪ੍ਰੋਬਲਮ ਹੋਵੇ, ਉਹਨੂੰ ਮੇਧਾਵਟੀ ਦੋ ਗੋਲੀਆਂ ਰਾਤ ਨੂੰ ਸੌਣ ਵੇਲੇ ਲੈਣੀਆਂ ਚਾਹੀਦੀਆਂ। ਬਾਕੀ ਉਹ ਜੋ ਸਿਰ ਦਰਦ ਬੰਦ ਕਰਨ ਦਾ ਪ੍ਰੋਸੀਜਰ ਹੈ, ਉਹ ਬਿਨਾਂ ਦਵਾਈ ਤੋਂ ਹੀ ਹੋ ਜਾਂਦਾ ਹੈ। ਉਹ ਵੀ ਆਯੁਰਵੇਦ ਦਾ ਹੀ ਇੱਕ ਹਿੱਸਾ ਹੈ। ਨਸ ਸੂਤਰਾ ਇੱਕ ਮੈਡੀਸਨ ਹੈ, ਸਿਰਫ ਉਹ ਖਾਣ ਦੀ ਨਹੀਂ, ਸਿਰਫ ਨਸ ਸੂਤਰਾ ਮੈਡੀਸਨ ਦੇਣੀ ਹੁੰਦੀ, ਉਹ ਨਾਲ ਦੀ ਨਾਲ ਪਰਮਾਤਮਾ ਦੀ ਕਿਰਪਾ ਨਾਲ 5-10 ਮਿੰਟਾਂ ਦੇ ਵਿੱਚ ਉਹਦਾ ਰਿਜ਼ਲਟ ਮਿਲ ਜਾਂਦਾ। ਜੇ ਤੁਸੀਂ ਇਸ ਬਾਰੇ ਜ਼ਿਆਦਾ ਜਾਣਕਾਰੀ ਲੈਣੀ ਚਾਹੋ, ਸਾਡੇ ਮਰੀਜ਼ ਇੱਕ ਬਹੁਤ ਹੀ ਸਤਿਕਾਰਯੋਗ ਮਹਾਂਪੁਰਸ਼ ਨੇ, ਕਾਰ ਸੇਵਾ ਵਾਲੇ ਗੁਰਦੁਆਰਾ ਗੜ੍ਹੀ ਸਾਹਿਬ ਸਮਾਣੇ ਤੋਂ, ਬਾਬਾ ਗੁਰਮੁਖ ਸਿੰਘ ਜੀ, ਜਿਨ੍ਹਾਂ ਦਾ 20 ਸਾਲਾਂ ਤੋਂ ਸਿਰ ਦਰਦ ਹੋ ਰਿਹਾ ਸੀ ਔਰ ਪਹਿਲੇ ਹੀ ਦਿਨ ਤੋਂ ਆਰਾਮ ਮਿਲਿਆ ਅਤੇ 10 ਸਾਲਾਂ ਤੋਂ ਬਿਲਕੁਲ ਤੰਦਰੁਸਤ ਨੇ। ਇਸ ਤੋਂ ਇਲਾਵਾ ਹੋਰ ਅਨੇਕਾਂ ਪੇਸ਼ੈਂਟ ਨੇ, ਜੇ ਤੁਸੀਂ ਕੋਈ ਮਿਲਣਾ ਚਾਹੋ ਤਾਂ ਮਿਲਵਾ ਵੀ ਦਿਆਂ। ਅਤੇ ਤੁਹਾਡਾ ਕਿੰਨੇ ਸਮੇਂ ਦਾ ਤਜਰਬਾ ਜੀ? ਇਹ ਸਾਡਾ ਤਜਰਬਾ ਹੈ ਜੀ, 80 ਸਾਲ ਦਾ ਮੇਰੇ ਫਾਦਰ ਸਾਹਿਬ ਦਾ ਤਜਰਬਾ ਜੀ, 60 ਸਾਲ ਦਾ ਮੇਰੇ ਬ੍ਰਦਰ ਦਾ ਤਜਰਬਾ ਜੀ, ਹੁਣ 18 ਕੁ ਸਾਲ ਤਕਰੀਬਨ ਮੈਨੂੰ ਵੀ ਇਸ ਸੇਵਾ ਦੇ ਵਿੱਚ ਹੋ ਗਿਆ ਅਤੇ ਇਹ ਤੁਸੀਂ ਲਾ ਲਓ 125 ਸਾਲ ਦਾ ਸਾਡਾ ਤਜਰਬਾ ਕਾਊਂਟ ਹੋ ਗਿਆ। ਮਤਲਬ ਪਰਿਵਾਰ ਦੇ ਵਿੱਚ ਹੀ ਚੱਲਦਾ ਹੁੰਦਾ ਤੁਹਾਡਾ ਜੀ? ਪੀੜ੍ਹੀ ਦਰ ਪੀੜ੍ਹੀ ਚੱਲਦਾ ਰਿਹਾ, ਪਹਿਲਾਂ ਮੇਰੇ ਦਾਦਾ ਸਾਹਿਬ ਸੀ, ਫਿਰ ਪਿਤਾ ਜੀ, ਫਿਰ ਬ੍ਰਦਰ ਜੀ, ਅਤੇ ਹੁਣ ਇਸ ਕੰਮ ਨੂੰ ਮੈਂ ਨਾਲ ਲੱਗ ਕੇ ਨਿਭਾ ਰਿਹਾ ਜੀ। ਸੋ ਡਾਕਟਰ ਸਾਹਿਬ, ਹੋਰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ, ਕਹਿਣਾ ਚਾਹੁੰਦੇ ਹੋ ਕਿ ਤਾਂ ਕਿ ਸਾਡੇ ਜਿਹੜੇ ਬੱਚੇ ਨੇ, ਬਜ਼ੁਰਗ ਨੇ, ਹਰ ਇੱਕ ਇਨਸਾਨ ਹੈ ਜਿਹੜਾ, ਉਹ ਆਪਣੀ ਅੱਖਾਂ ਨੂੰ ਬਿਲਕੁਲ ਤੰਦਰੁਸਤ ਰੱਖ ਸਕੇ? ਬਾਕੀ ਸਾਰੇ ਦਰਸ਼ਕ, ਸਾਰੇ ਲੋਕ ਅੱਜ ਕੱਲ੍ਹ ਬਹੁਤ ਪੜ੍ਹੇ ਲਿਖੇ ਦੇ ਸਾਡੇ ਨਾਲੋਂ ਵੱਧ ਕੇ ਸਿਆਣੇ ਨੇ, ਆਪਾਂ ਉਹਨਾਂ ਨੂੰ ਕੀ ਦੱਸ ਸਕਦੇ ਹਾਂ? ਪਰ ਮੇਰੀ ਇੱਕ ਇਹਨਾਂ ਨੂੰ ਅਪੀਲ ਹੈ ਸਾਰੇ ਪੰਜਾਬੀ ਭਰਾਵਾਂ ਨੂੰ ਕਿ, ਔਰ ਸਾਰੇ ਜੋ ਵੀ ਮੈਨੂੰ ਦੇਖ ਸੁਣ ਰਿਹਾ, ਅਗਰ ਕਿਸੇ ਨੂੰ ਕੋਈ ਵੀ ਅੱਖਾਂ ਦੀ ਪ੍ਰੋਬਲਮ ਆਉਂਦੀ ਹੈ, ਸਭ ਤੋਂ ਪਹਿਲਾਂ ਉਸ ਨੂੰ ਨੇੜੇ ਦੇ ਹਸਪਤਾਲ ਵਿੱਚ ਚੈੱਕ ਕਰਵਾਉਣਾ ਚਾਹੀਦਾ। ਚੈੱਕਅਪ ਕਰਵਾ ਕੇ ਅਗਰ ਨਜ਼ਰ ਘੱਟ ਹੈ ਤਾਂ ਉਹਦੀ ਉਹਨੂੰ ਐਨਕ ਲਵਾਉਣੀ ਚਾਹੀਦੀ ਹੈ। ਉਸ ਤੋਂ ਇਲਾਵਾ ਆਪਣੇ ਹਰ ਮਾਂ ਬਾਪ ਨੂੰ ਆਪਣੇ ਬੱਚੇ ਦਾ ਧਿਆਨ ਰੱਖਣਾ ਚਾਹੀਦਾ, ਉਹਨਾਂ ਨੂੰ ਮੋਬਾਈਲ, ਕੰਪਿਊਟਰ, ਟੀਵੀ ਤੋਂ ਜਿੰਨਾ ਵੀ ਵਰਜ ਸਕਦੇ ਵੱਜ ਕੇ ਰੱਖਣ। ਅਗਰ ਕੋਈ ਇੱਕ ਵਾਰ ਵੀ ਕਿਸੇ ਦੀ ਨਜ਼ਰ ਖਰਾਬ ਹੋਣ ਲੱਗ ਜਾਏ, ਉਸ ਦੀ ਨਜ਼ਰ ਦਾ ਠੀਕ ਹੋਣਾ ਕੋਈ ਛੋਟੀ ਜਿਹੀ ਗੱਲ ਨਹੀਂ, ਬੜੀ ਮੁਸ਼ਕਲ ਗੱਲ ਆ। ਔਰ ਡਾਇਟ ਦਾ ਧਿਆਨ ਰੱਖਣ, ਹਰ ਇੱਕ ਛੋਟੇ ਬੱਚੇ ਤੋਂ ਅਗਰ ਤੁਸੀਂ ਆਮਲਾ ਰਸ, ਗਾਜਰ ਅਤੇ ਪਾਲਕ ਦਾ ਜੂਸ ਦੇਣਾ ਸ਼ੁਰੂ ਕਰੋ ਤਾਂ ਕਿਸੇ ਬੱਚੇ ਦੀ ਨਜ਼ਰ ਨਹੀਂ ਘੱਟ ਸਕਦੀ। ਠੀਕ ਹੈ ਜੀ, ਇਸ ਕਰਕੇ ਸਾਨੂੰ ਖੁਰਾਕ ਵੱਲ ਔਰ ਸਾਡੀ ਖਾਣ ਵਾਲੇ ਡਾਇਟ ਵੱਲ ਜ਼ਿਆਦਾ ਧਿਆਨ ਦੇਣਾ ਚਾਹੀਦਾ, ਫਾਸਟ ਫੂਡ ਤੋਂ ਬਚਣਾ ਚਾਹੀਦਾ ਅਤੇ ਮੋਬਾਈਲ ਤੋਂ ਤਾਂ ਐਂ ਸਮਝੋ ਵੀ 99% ਹੀ ਬਚ ਕੇ ਰਹਿਣਾ ਚਾਹੀਦਾ। ਜਦੋਂ ਸਾਡੇ ਰੂਟੀਨਾਂ 'ਤੇ ਜਾ ਕੇ ਉਹਦੀਆਂ ਰੇਂਜਾਂ ਨੇ ਜਿਹੜੀਆਂ ਇੰਨਾ ਇਫੈਕਟ ਪਾਉਂਦੀਆਂ ਕਿ ਸਾਡੀ ਨਿਗ੍ਹਾ ਘਟਣੀ ਹੀ ਘਟਣੀ ਹੈ। ਹੁਣ ਸਾਡੇ ਕੋਲ USA ਤੋਂ ਇੱਕ ਆਇਆ ਸੀ, ਉਹਦੀ ਇੱਕ ਅੱਖ ਬਲਾਇੰਡ ਹੋ ਗਈ ਰਾਤ ਨੂੰ। ਮੈਂ ਕੋਈ ਮੈਨੂੰ ਰੀਜ਼ਨ ਨੀਲਾ ਭਰਿਆ ਸੀ, ਫਿਰ ਮੈਂ ਉਹਨੂੰ ਪੁੱਛਿਆ, ਮੈਂ ਕੋਈ ਕਾਰਨ ਤਾਂ ਹੋ ਸਕਦਾ, ਮੈਨੂੰ ਤੁਸੀਂ ਦੱਸੋ, ਇਹ ਤਾਂ ਨਹੀਂ ਕਿਤੇ ਤੁਸੀਂ ਰਾਤ ਸੌਂ ਕੇ ਫੋਨ ਦੇਖਦੇ ਹੋ? ਕਹਿੰਦਾ ਜੀ ਹਾਂ, ਮੈਨੂੰ ਇਹ ਭੁੱਲ ਗਿਆ ਵੀ ਮੈਂ ਇੱਕ ਪਾਸੇ ਪੈ ਕੇ ਫੋਨ ਦੇਖਦਾ, ਉਹਦੀ ਰਾਈਟ ਅੱਖ ਐਂ ਤਕੀਏ ਦੇ ਐਂ ਦੇਖ ਕੇ ਉਹ ਸੌਂਦਾ ਸੀ, ਮੋਬਾਈਲ ਦੇਖਦਾ ਰਹਿੰਦਾ ਸੀ ਲਾਈਟ ਬੁਝਾ ਕੇ, ਔਰ ਉਹ ਬਲਾਇੰਡ ਹੋ ਚੁੱਕਾ ਦੁਬਾਰਾ, ਉਹਨੂੰ ਫਿਰ ਪਹਿਲਾਂ ਨਾਲੋਂ ਆਰਾਮ ਆ। ਇਸ ਕਰਕੇ ਸਾਨੂੰ ਇਹ ਨਹੀਂ ਵੀ ਅਸੀਂ ਸੌਂ ਗਏ ਹਾਂ ਅਤੇ ਬੱਚਾ ਸਾਨੂੰ ਤੰਗ ਨਹੀਂ ਕਰ ਰਿਹਾ ਅਤੇ ਉਹ ਆਪਦੀ ਰਜਾਈ 'ਚ ਮੋਬਾਈਲ ਲੈ ਕੇ ਬੈਠਾ। ਉਸ ਨੂੰ ਮਾਂ ਪਿਓ ਨੇ ਦੇਖਣਾ, ਬੱਚਿਆਂ ਨੂੰ ਇਹਨਾਂ ਗੱਲਾਂ ਦਾ ਨਹੀਂ ਧਿਆਨ। ਅਗਰ ਅਸੀਂ ਧਿਆਨ ਕਰਾਂਗੇ ਤਾਂ ਉਹ ਤੰਦਰੁਸਤੀ ਵੱਲ ਜਾ ਸਕਦਾ। ਬਿਲਕੁਲ। ਇਸ ਤੋਂ ਇਲਾਵਾ ਡਾਇਟ ਦਾ ਖਾਸ ਖਿਆਲ ਰੱਖਣ, ਸਵੇਰੇ ਸ਼ਾਮ ਉਹਨਾਂ ਨੂੰ ਜੋ ਵੀ ਉਹਨਾਂ ਦੀ ਤੰਦਰੁਸਤੀ ਵਾਸਤੇ ਡਾਇਟ ਜ਼ਰੂਰੀ ਉਹ ਦੇਣ, ਖਾਣਾ ਟਾਈਮ ਸਿਰ ਦੇਣ, ਔਰ ਅਗਰ ਕੋਈ ਮੈਡੀਸਨ ਦੀ ਵਰਤੋਂ ਕਰਦਾ ਤਾਂ ਉਹਨੂੰ ਸਮੇਂ ਸਿਰ ਟਾਈਮ ਟੂ ਟਾਈਮ ਉਹਦਾ ਮੈਡੀਸਨ ਦੀ ਵਰਤੋਂ ਕਰਨ ਅਤੇ ਇਹਨਾਂ ਚੀਜ਼ਾਂ ਦੇ ਨਾਲ। ਔਰ ਇਸ ਤੋਂ ਇਲਾਵਾ ਅਗਰ ਸਾਡੀਆਂ ਅੱਖਾਂ ਦੀਆਂ ਬਿਮਾਰੀਆਂ ਤੁਸੀਂ ਹੋਰ ਵੀ ਬਚਣਾ ਚਾਹੁੰਦੇ ਹਾਂ ਤਾਂ ਅਸੀਂ ਮੋਟਰਸਾਈਕਲ, ਸਕੂਟਰ 'ਤੇ ਜਾਂਦੇ ਸਮੇਂ ਐਨਕਾਂ ਤੋਂ ਬਿਨਾਂ ਨਾ ਜਾਈਏ, ਮਿੱਟੀ ਘੱਟੇ ਤੋਂ ਬਚ ਕੇ ਰਹੀਏ। ਅਗਰ ਮਿੱਟੀ ਘੱਟਾ ਹੈ ਤਾਂ ਸਾਨੂੰ ਉਹਦੇ ਨਾਲ ਪਾਣੀ ਨਾਲ ਧੋ ਕੇ ਅੱਖਾਂ ਦੀ ਸਾਂਭ ਸੰਭਾਲ ਰੱਖਣੀ ਚਾਹੀਦੀ ਹੈ, ਪ੍ਰਦੂਸ਼ਣ ਤੋਂ ਬਚਣਾ ਚਾਹੀਦਾ। ਦੀਵਾਲੀ ਦੇ ਮੌਕੇ ਸਾਨੂੰ ਪਟਾਕੇ ਚਲਾਉਣ ਤੋਂ ਬਚਣਾ ਚਾਹੀਦਾ, ਕਈ ਲੋਕਾਂ ਦੇ ਪਟਾਕੇ ਫਟਣ ਦੇ ਨਾਲ ਅੱਖਾਂ ਦੇ ਪਰਦੇ ਫਟ ਜਾਂਦੇ ਆ। ਇਸ ਕਰਕੇ ਇਹ ਸਾਰੀਆਂ ਗੱਲਾਂ ਵੱਲ ਧਿਆਨ ਦੇ ਕੇ ਸਾਨੂੰ ਹਮੇਸ਼ਾ ਤੰਦਰੁਸਤ ਰਹਿਣ ਵੱਲ ਇਹ ਗੱਲਾਂ ਲੈ ਕੇ ਜਾਂਦੀਆਂ ਨੇ। ਅਤੇ ਮੈਂ ਸਾਰਿਆਂ ਨੂੰ ਅਪੀਲ ਕਰੂੰਗਾ ਕਿ ਮੇਰੇ ਜਿੰਨੇ ਵੀ ਭੈਣ ਭਰਾ ਮੈਨੂੰ ਸੁਣ ਰਹੇ ਨੇ, ਉਹ ਆਪਣੀ ਅੱਖਾਂ ਦੀ ਸਾਂਭ ਸੰਭਾਲ ਕਰਨ ਵਾਸਤੇ ਆਪਣੇ ਬੱਚਿਆਂ ਦਾ ਧਿਆਨ ਦੇਣ,
बच्चों वाल ध्यान देंगे तो वह हमेशा तंदुरुस्त रहे। बिल्कुल जी, सो बहुत बहुत धन्यवाद तुम्हारा। सत श्री अकाल जी, बहुत बहुत मेहरबानी। ये सन डॉक्टर बिक्रमजीत सिंह जी विरक, नैचुरल विजन पटियाला। सो उम्मीद करते हैं कि यह अज की जी गलबात है तुहानू पसंद आई होगी। तो इस वीडियो तुसी वध तो वध लाइक करना, कमेंट करना, शेयर करना, ता कि किसी ना किसी इस दुनिया के उत्ते आए हुए जीव दे मनुख दे ये जिहड़ियां गल्लां ने वो कम आ सकन ते वो अपनी जिंदगी नू बिल्कुल तंदुरुस्त तरीके नाल जीवे। सो अगली बारी असी तुहानू किसी होर टॉपिक ते किसी होर विषय ते गलबात करवावांगे। वेखते रहो रंग पंजाब दे यूट्यूब चैनल। सत श्री अकाल।